स्टडी वीजा दे मुद्दे ते मैं बनांगा तुहाडी आवाज़ कंसल्टेंट पुछांगे सीधे सवाल ते तुहानू मिलणगे तुहाडे सवालां दे जवाब। सत श्री अकाल, स्वागत है जी अज दे इस खास शो दे विच। अज दा शो इंपॉर्टेंट है इस मायने दे विच कि इहदे विच तीनों मेन कंट्रीज़ की गल करांगे, यूके, कैनेडा, ऑस्ट्रेलिया। तिन्ना दे अपडेट थोड़े नाल शेयर करांगे, नवीं पॉसिबिलिटीज़ शेयर करांगे, किहड़े इनटेक दे विच अप्लाई करना चाहीदा है, ते रिजल्ट दी स्पीड की है, जिहड़े कंट्रीज़ दे ट्रैवल रीसेंटली शुरू होए ने उन्हां दे ट्रैवल दे की गाइडलाइनस ने, वह सारियां गल्लां डिस्कस करांगे। सो कोशिश करो शो नूं एंड तक जरूर देखो। शो दे दौरान तुसीं कॉल भी कर सकदे हो अपना प्रोफाइल डिस्कस करन वास्ते 90410 90410 ते कॉल करके। हुण गल करदे हां यूके दी। यूके इस वक्त बहुत ही वैलकमिंग मोड दे विच है। सो यूके जिहड़े घट आयल्स वाले स्टूडेंट्स ने, जिन्हां दा आयल्स का स्कोर बहुत लो है, उन्हां वास्ते की पॉसिबिलिटीज़ ने, वो की कर सकते ने इहो जिहा कि यूके उन्हां नूं एडमिशन मिल जाए, वीज़ा लग जाए। सो रणजीत जी, कोई पॉसिबिलिटीज़ हुंदियां जिन्हां का बहुत ज़्यादा लो होवे स्कोर? देखो दीपक जी, जो आप एडमिशन की गल करते हैं यूके, सब नूं पता है यूके विदाउट आयल्स भी ओपन है, जो यूके विद आयल्स भी एडमिशन दिता है। सो तुहाडे को प्लस टू इंग्लिश के बेस से एडमिशन हो सकती है। हुण आपां गल कर रहे हैं कि लो इंग्लिश वाले यूके के बच्चे जिन्हां का लो इंग्लिश स्कोर है, यह मतलब कि वह विदाउट आयल्स क्वालीफाई नहीं कर रहे। लो इंग्लिश का यह मतलब कि 60% तो भी घट ने, क्योंकि जी रीसेंट अपडेट है ये स्टेट बोर्ड की जो आप गल करिए, जिदा पंजाब बोर्ड मैक्सीम यूनिवर्सिटी विदाउट आयल्स कैटेगरी अपने को मंगती है 70% इंग्लिश के 70% इंग्लिश जो होने चाहिए जी विदाउट आयल्स आप एडमिशन लेनी। हुण लो इंग्लिश है मतलब तुहाडा जिहड़ा उस स्कोर है नहीं है, तो ये मतलब कि तुहानूं अल्टरनेटिव एग्जाम देने पैंदे ने। हुण इहदे च आयल्स भी हो सकता है, यूके वी आई दा आयल्स हो सकता है, पीटी यूके वी आई एल या पीटी नॉर्मल भी हो सकती है, उहदे विच तुहानूं स्कोर करना पैंदा। जां मान लो कि तुहानूं पीटी 52 तो अबव चाहिए ने, जां 57 भी होण वधिया सिस्टम है। जे तुसीं आयल्स कीता यूके वी आई ते 5.5 ओवरऑल बैंड, जे तुसीं नॉर्मल आयल्स कीता है जिदा कैनेडा रिफ्यूज वाले बच्चा हुंदा ओवरऑल 6 हुंदे, एक चों 5.5 हो सकदे, दो चों 5.5 हो सकदे, जां ते फिर इह क्राइटेरिया च ऑप्शन हैगा। नहीं तो जिहड़ा आयल्स नहीं कर सकदा जी, औखा है, टाइम घट है साडे कोल, जनरली टेक जाना टाइम लंघ जाना, डेटा नहीं मिल रहीआं, तां उहनां वास्ते एक सिंपल जिहा एग्जाम है डुलिंगो। डुलिंगो अमेरिकन कंपनी है, ऑनलाइन एग्जाम होंगे, घर बैठे तुम लैपटॉप से बैठ के एग्जाम देना, प्रॉपर कैमरे ना तुम आई कंटैक्ट रखना, कोई चीटिंग नहीं कर सकते। सो कोई तुहाडी जगह पर एग्जाम नहीं दे सकता। वो 3500-4000 का एग्जाम है, एक घंटे का एग्जाम है। ਉਹਦੇ ਵਿੱਚ ਵੀ ਅਗਰ ਤੁਸੀਂ 90+ ਜਾਂ 100+ ਗੇਨ ਕਰ ਲੈਂਦੇ ਹੋ, ਡਿਪੈਂਡ ਕਰਦਾ ਕੋਰਸ ਨੂੰ ਲੈ ਕੇ, ਤਾਂ 90-100 ਦੇ ਆਸ ਪਾਸ ਅਚੀਵ ਕਰ ਲਓਗੇ ਤਾਂ ਤੁਹਾਡੇ ਕੋਲ ਇੰਗਲਿਸ਼ ਮਾਰਕਸ ਘੱਟ ਹੋਣ ਦੇ ਬਾਵਜੂਦ ਵੀ ਯੂਕੇ ਯੂਨੀਵਰਸਿਟੀਆਂ ਦੇ ਆਪਸ਼ਨ ਮਿਲ ਸਕਦੇ। ਡੁਲਿੰਗੋ ਦਾ ਪ੍ਰੋਸੈਸ ਕੀ ਹੁੰਦਾ, ਆਨਲਾਈਨ ਹੀ ਹੁੰਦਾ ਐਗਜ਼ਾਮ ਇਹ? ਯੈਸ, ਜਿੱਦਾਂ ਪੀਟੀ ਹੁੰਦਾ ਨਾ ਇਦਾਂ ਦਾ ਐਗਜ਼ਾਮ ਹੈ। ਪੀਟੀ ਥੋੜਾ ਲੈਂਥੀ ਹੁੰਦਾ, ਮੈਂ ਕਹਾਂਗਾ ਕਿ ਥੋੜਾ ਟਾਈਮ ਲੱਗਦਾ, ਉਹ ਦੇ ਮੋਡਿਊਲ ਵਗੈਰਾ ਜ਼ਿਆਦਾ ਸਿਸਟਮ ਹੁੰਦਾ, ਇਹ 'ਚ ਸਾਰਾ ਕੁਝ ਹੁੰਦਾ, ਬਟ 1 ਘੰਟੇ ਦੇ ਅੰਦਰ ਅੰਦਰ, 1 ਘੰਟੇ ਦੇ ਅੰਦਰ ਅੰਦਰ ਤੁਹਾਡਾ ਜਿਹੜਾ ਈਜ਼ੀ ਜਿਹਾ ਐਗਜ਼ਾਮ ਹੈ ਕੋਈ ਵੀ ਕਰ ਸਕਦਾ ਹੈ। ਬੇਸਿਕਲੀ ਤਿਆਰੀ ਕਰੋ, ਉਸ ਤੋਂ ਬਾਅਦ ਐਗਜ਼ਾਮ ਦੇ ਲਓ, ਅਤੇ ਕੋਈ ਵੱਡਾ ਸਕੋਰ ਅਚੀਵ ਕਰਨ ਦੀ ਕੋਈ ਲੋੜ ਨਹੀਂ ਹੈਗੀ ਕਿ ਤੁਸੀਂ 120 ਲੈਣੇ ਨੇ 130 ਲੈਣੇ ਨੇ, 100 ਦੇ ਆਸ ਪਾਸ ਈਜ਼ਲੀ ਬੱਚਿਆਂ ਦੇ ਆ ਸਕਦੇ ਜਿਹੜੇ ਆਇਲਸ ਵਗੈਰਾ ਪੀਟੀ ਨਹੀਂ ਕਰ ਸਕਦੇ, ਤਾਂ ਉਹਨਾਂ ਵਾਸਤੇ ਇਹ ਆਪਸ਼ਨ ਵੀ ਹੈਗਾ। ਮੋਰ ਓਵਰ ਕਈ ਬੱਚਿਆਂ ਵਾਸਤੇ ਜਿਨ੍ਹਾਂ ਦਾ ਓਵਰਆਲ ਪਰਸੈਂਟ ਸਕੋਰ ਅੱਛਾ ਹੋਵੇ, ਜਾਂ ਕੰਡੀਸ਼ਨ ਹੁੰਦੀ ਹੈ ਕਿ ਅਗਰ ਇੰਗਲਿਸ਼ 'ਚ 70% ਨਹੀਂ ਹੈਗੇ, 60% ਨੇ, 65% ਨੇ, ਤਾਂ ਵੀ ਆਪਸ਼ਨ ਹੁੰਦੇ ਕਿ ਯੂਨੀਵਰਸਿਟੀ ਇੰਟਰਨਲ ਇੰਗਲਿਸ਼ ਐਗਜ਼ਾਮ ਕੰਡਕਟ ਕਰਦੀਆਂ ਨੇ 10-15 ਮਿੰਟ ਦਾ, ਕਈ ਵਾਰ ਉਹ ਕਾਲ 'ਤੇ ਵੀ ਕਰ ਸਕਦੇ ਹਨ, ਜਿਵੇਂ ਤੁਸੀਂ ਇੰਟਰਵਿਊ ਕਹਿ ਸਕਦੇ ਹਾਂ, ਤਾਂ ਯੂਨੀਵਰਸਿਟੀ ਦੇ ਕੰਟਰੋਲ 'ਚ ਵੀ ਹੁੰਦਾ। ਹੁਣ ਇਹ ਹਰ ਪ੍ਰੋਫਾਈਲ ਵਾਸਤੇ ਨਹੀਂ ਹੁੰਦਾ, ਅਗਰ ਪ੍ਰੈਕਟੀਕਲੀ ਗੱਲ ਕਰੀਏ, ਪ੍ਰੋਫਾਈਲ ਟੂ ਪ੍ਰੋਫਾਈਲ ਚੀਜ਼ਾਂ ਵੇਰੀ ਕਰਦੀਆਂ ਨੇ। ਲੋ ਇੰਗਲਿਸ਼ ਵਾਲੇ ਜਿਹੜੇ ਡੁਲਿੰਗੋ ਦੇ ਸਕਦੇ ਨੇ, ਕੁਛ ਯੂਨੀਵਰਸਿਟੀ ਦੇ ਇੰਟਰਨਲ ਐਗਜ਼ਾਮ ਹੁੰਦੇ ਨੇ, ਉੱਥੇ ਤੁਹਾਡੇ ਕੋਲ ਆਪਸ਼ਨ ਹੁੰਦੇ ਨੇ, ਆਪਸ਼ਨ ਹੈਗਾ। ਬਟ ਇੱਦਾਂ ਬੈਠਿਆਂ ਆਪਾਂ ਆਪਸ਼ਨ ਨਹੀਂ ਦੱਸ ਸਕਦੇ, ਤੁਹਾਨੂੰ ਅਸੈਸਮੈਂਟ ਕਰਵਾਉਣੀ ਪਏਗੀ, ਉਹਦੇ ਲਈ ਤੁਸੀਂ ਕਾਲ ਕਰ ਸਕਦੇ ਹੋ 90-410-90-410 ਤੇ, ਜਾਂ ਸਾਡੇ ਆਫਿਸ ਆ ਕੇ ਮਿਲ ਸਕਦੇ ਹੋ। ਹਰ ਤਰ੍ਹਾਂ ਦੇ ਬੱਚੇ ਦੇ ਆਪਸ਼ਨ ਯੂਕੇ ਦੇ ਹੈਗੇ ਨੇ, ਯੂਕੇ ਵਧੀਆ ਲੀਨਿਟ ਚੱਲ ਰਿਹਾ, ਵੀਜ਼ੇ ਵੀ ਅੱਛੇ ਆ ਰਹੇ ਨੇ, ਤਾਂ ਲੇਕਿਨ ਪ੍ਰੋਫਾਈਲ ਦੀ ਅਸੈਸਮੈਂਟ ਟਾਈਮਲੀ ਕਰਾ ਲਓ, ਕਿਉਂਕਿ ਅਗਲਾ ਜਿਹੜਾ ਇੰਟੇਕ ਹੈ ਉਹ ਜਨਵਰੀ ਹੈ, ਜਨਵਰੀ ਚੱਲ ਰਿਹਾ ਹੈ, ਐਡਮਿਸ਼ਨ ਜਿਹੜੀਆਂ ਫੁੱਲ ਫਲੈਜ ਚੱਲ ਰਹੀਆਂ ਨੇ, ਬੱਚੇ ਫੀਸ ਪੇ ਕਰ ਰਹੇ ਨੇ, ਕੈਸ਼ ਲੈਟਰ ਵੀ ਅਪਲਾਈ ਕਰ ਰਹੇ ਨੇ, ਬਹੁਤ ਜਲਦੀ ਜਨਵਰੀ ਦੇ ਵੀਜ਼ੇ ਵੀ ਸਟਾਰਟ ਹੋ ਜਾਣਗੇ, ਆ ਨਵੰਬਰ ਤੋਂ ਤੁਹਾਨੂੰ ਵੀਜ਼ੇ ਦੇਖਣੇ ਵੀ ਸਟਾਰਟ ਹੋ ਜਾਣਗੇ। ਸੋ ਪ੍ਰੈਕਟੀਕਲੀ ਦੇਖੀਏ ਤਾਂ ਕੋਈ ਬਹੁਤਾ ਟਾਈਮ ਨਹੀਂ ਬਚਿਆ, ਸੋ ਕਿਉਂਕਿ ਜਿਹੜਾ ਅੱਜ ਬੱਚਾ ਕੰਟੈਕਟ ਕਰਦਾ ਕਿ ਮੈਂ ਯੂਕੇ ਜਾਣਾ, ਉਹਨੂੰ ਜਨਵਰੀ ਟੇਕ ਮਿਲੇਗਾ। ਤਾਂ ਆਪਾਂ ਕੈਨੇਡਾ ਨਾਲ ਥੋੜ੍ਹਾ ਜਿਹਾ ਕੰਪੈਰੀਜ਼ਨ ਕਰਦੇ ਹਾਂ, ਤਾਂ ਕੈਨੇਡਾ ਤੁਸੀਂ ਅੱਜ ਸੋਚਦੇ ਹੋ ਤਾਂ ਤੁਹਾਨੂੰ 6-7 ਮਹੀਨੇ ਲੱਗ ਜਾਣੇ ਅਪਲਾਈ ਕਰਕੇ, ਪ੍ਰੋਸੈਸ ਕਰਕੇ, ਵੀਜ਼ਾ ਲੈਂਦੇ। ਯੂਕੇ ਤੁਸੀਂ ਅੱਜ ਸੋਚਦੇ ਹੋ, ਅਗਰ ਐਲੀਜੀਬਿਲਟੀ ਮੈਟ ਕਰਦੇ ਹੋ, ਐਡਮਿਸ਼ਨ ਦਾ ਪ੍ਰੋਸੈਸ ਤੁਹਾਡਾ ਚੱਲਦਾ ਹੈ, ਫੀਸ ਟਾਈਮ ਨਾਲ ਪੇ ਕਰਦੇ ਹੋ, ਫੰਡ ਵਗੈਰਾ ਤੁਸੀਂ ਰੈਡੀ ਕਰ ਲੈਂਦੇ ਹੋ ਟਾਈਮ ਨਾਲ, ਤਾਂ ਤੁਸੀਂ ਅੱਜ ਸੋਚ ਕੇ, ਅਕਤੂਬਰ 'ਚ ਆਪਾਂ ਬੈਠੇ ਹਾਂ, ਅੱਜ ਸੋਚ ਕੇ ਤੁਸੀਂ ਦਸੰਬਰ 'ਚ ਯੂਕੇ ਪਹੁੰਚ ਚੁੱਕੇ ਹੋਵੋਗੇ। ਇੰਨਾ ਫਾਸਟ ਯੂਕੇ ਦਾ ਐਡਮਿਸ਼ਨ ਅਤੇ ਵੀਜ਼ਾ ਦਾ ਪ੍ਰੋਸੈਸ ਚੱਲਦਾ ਹੈ। ਸੋ ਰਣਜੀਤ ਜੀ, ਯੂਕੇ ਵੀ ਆਈ ਦੀ ਵੀ ਇੱਕ ਆਪਸ਼ਨ ਰਹਿੰਦੀ ਹੈ, ਉਹਦਾ ਪੂਰਾ ਪ੍ਰੋਸੈਸ ਕੀ ਹੁੰਦਾ?
ਕੁਛ ਨਹੀਂ ਦੀਪਕ ਜੀ, ਸਿਰਫ ਐਗਜ਼ਾਮ ਨੂੰ ਲੈ ਕੇ ਡਿਫਰੈਂਸ ਹੁੰਦਾ ਹੈ। ਸੋ ਸੈਂਟਰ ਤੁਸੀਂ ਕਹਿ ਸਕਦੇ ਹੋ ਕਿ ਯੂਕੇ ਵੀਆਈ ਦੀ ਮੋਨੀਟਰਿੰਗ ਹੁੰਦੀ ਹੁੰਦਾ ਸੈਂਟਰ ਦੇ ਵਿੱਚ, ਉਹ ਤੁਹਾਨੂੰ ਲਿਮਿਟਡ ਮਿਲਦੀ ਹੈ। ਕੋਈ ਮਡਿਊਲ 'ਚ ਕੋਈ ਮੇਜਰ ਡਿਫਰੈਂਸ ਨਹੀਂ ਹੈਗਾ, ਬੱਚੇ ਨੂੰ ਲੱਗਦਾ ਕਿ ਪਤਾ ਨਹੀਂ ਕੋਈ ਔਖਾ ਸ਼ਾਇਦ ਐਗਜ਼ਾਮ ਹੋਣਾ। ਫਾਇਦਾ ਇਹਦਾ ਜ਼ਿਆਦਾ ਹੈ, ਫਾਇਦਾ ਇਹਦਾ ਕੀ ਹੈ, ਜੇ ਤਾਂ ਤੁਸੀਂ ਯੂਕੇ ਹੀ ਜਾਣਾ ਤਾਂ ਤੁਸੀਂ ਇਹੀ ਐਗਜ਼ਾਮ ਕਰੋ। ਮੈਂ ਸਿੱਧਾ ਕਹਿੰਦਾ ਯੂਕੇ ਜਾਣਾ ਇਹੀ ਐਗਜ਼ਾਮ ਕਰੋ ਕਿ ਨੋਰਮਲ ਆਇਲਸ ਤੁਹਾਨੂੰ ਕੀ ਹੁੰਦਾ ਕਿ ਤੁਹਾਨੂੰ 6 ਬੈਂਡ ਚਾਹੀਦੇ ਆ, ਅਗਰ ਆਪਾਂ ਵਿਦ ਆਇਲਸ ਅਪਲਾਈ ਕਰ ਰਹੇ ਹਾਂ ਓਵਰਆਲ 6, ਨੋਟ ਲੈਸ ਦੈਨ 5.5 ਦੀ ਰਿਕੁਆਇਰਮੈਂਟ ਰਹਿੰਦੀ ਹੈ। ਬਟ ਯੂਕੇ ਵੀ ਆਈ ਕੀਤਾ ਹੋਵੇ ਤਾਂ ਤੁਹਾਡੇ ਓਵਰਆਲ 5.5, ਈਵਨ ਕਈ ਜਗ੍ਹਾ ਤੇ 5 ਬੈਂਡ ਤੱਕ ਦੀ ਰਿਕੁਆਇਰਮੈਂਟ ਮੈਂਟ ਹੋ ਕੇ ਆਪਸ਼ਨ ਤੁਹਾਨੂੰ ਮਿਲ ਜਾਂਦੇ ਨੇ। ਮਤਲਬ ਕਿ ਯੂਕੇ ਵੀ ਆਈ ਦੀ ਵੈਲਿਊ, ਜੇ ਯੂਕੇ ਦੀ ਆਪਾਂ ਐਜੂਕੇਸ਼ਨ ਦੇ ਮਾਮਲੇ 'ਚ ਕਰੀਏ ਤਾਂ ਉਹਦੀ ਜਿਹੜੀ ਵੈਲਿਊ ਆਪਾਂ ਜ਼ਿਆਦਾ ਮੰਨ ਸਕਦੇ, ਘੱਟ ਬੈਂਡ 'ਤੇ ਵੀ ਤੁਹਾਨੂੰ ਜਿਹੜੀ ਐਡਮਿਸ਼ਨ ਆ ਉਹ ਮਿਲ ਜਾਂਦੀ ਹੈ। ਸੋ ਮੋਨੀਟਰਿੰਗ ਹੁੰਦੀ ਹੈ ਕਿਉਂਕਿ ਵੀਡੀਓ ਰਿਕਾਰਡ ਹੁੰਦਾ ਹੈ, ਸੋ ਯੂਕੇ ਤੋਂ ਮੋਨੀਟਰ ਹੁੰਦਾ। ਸੋ ਇਸ ਲਈ ਇਹਨੂੰ ਜਿਹੜੀ ਆਪਾਂ ਅਥੈਂਟਿਸਿਟੀ ਦੀ ਗੱਲ ਕਰੀਏ ਤਾਂ ਯੂਕੇ ਦੇ ਵਿੱਚ ਜਿਹੜੀ ਇਹਦੀ ਜ਼ਿਆਦਾ ਇਹਦੀ ਵੈਲਿਊ ਜਿਹੜੀ ਹੈ ਉਹ ਯੂਨੀਵਰਸਿਟੀਆਂ ਜ਼ਿਆਦਾ ਉੱਪਰ ਰੱਖਦੀਆਂ। ਸੇਮ ਯੂਕੇ ਵੀ ਆਈ ਪੀ ਟੀ ਦੇ ਮਾਮਲੇ 'ਚ ਵੀ ਜਿਹੜਾ ਉਹ ਹੁੰਦਾ। ਸੋ ਸਟੂਡੈਂਟਸ ਤੁਸੀਂ ਲਾਈਵ ਕਾਲ ਵੀ ਕਰ ਸਕਦੇ ਹੋ 90410 90410 'ਤੇ ਆਪਣਾ ਪਰਸਨਲ ਪ੍ਰੋਫਾਈਲ ਡਿਸਕਸ ਕਰਨ ਵਾਸਤੇ। ਸੋ ਗੱਲ ਕਰ ਰਹੇ ਸੀ ਯੂਕੇ ਦੀ, ਰਣਜੀਤ ਜੀ ਯੂਕੇ ਗੈਪ ਕਿੰਨਾ ਕੁ ਐਕਸੈਪਟ ਕਰਦਾ, ਅਤੇ ਜੇ ਇੰਗਲਿਸ਼ ਇੰਪਰੂਵ ਕਰਨ ਦੇ ਕੋਈ ਆਇਲਸ ਦੇ ਟੈਸਟ ਦਿੱਤੇ ਜਾਣ ਕਿ ਉਹਦੇ 'ਚ ਫਿਰ ਗੈਪ 'ਚ ਕੋਈ ਛੂਟ ਮਿਲਦੀ ਹੈ? ਦੇਖੋ ਦੀਪਕ ਜੀ, ਪਾਸਿੰਗ ਈਅਰ ਦੇ ਨਾ ਕਾਫੀ ਚੀਜ਼ਾਂ ਮੈਟਰ ਕਰਦੀਆਂ। ਹੁਣ ਗੈਪ ਦੋ ਤਰੀਕੇ ਨਾਲ ਹੋ ਸਕਦਾ, ਇੱਕ ਜਿਹਨੇ ਪਲੱਸ ਟੂ ਕੀਤੀ ਹੈ ਉਹਦਾ ਹੋ ਸਕਦਾ, ਇੱਕ ਜਿਹਨੇ ਗ੍ਰੈਜੂਏਸ਼ਨ ਕੀਤੀ ਹੈ ਉਹਦਾ ਹੋ ਸਕਦਾ। ਅੱਜ ਦੀ ਡੇਟ 'ਚ ਗੱਲ ਕਰੀਏ ਤਾਂ ਪਲੱਸ ਟੂ ਤੋਂ ਬਾਅਦ ਨੋਰਮਲੀ 3 ਤੋਂ 4 ਸਾਲ ਤੱਕ ਦਾ ਤੁਹਾਡਾ ਮੈਕਸੀਮ ਐਕਸੈਪਟ ਹੁੰਦਾ। ਮਤਲਬ ਅੱਜ ਤੁਹਾਨੂੰ ਐਡਮਿਸ਼ਨ ਗੱਲ ਕਰੀ ਜਨਵਰੀ ਵਾਸਤੇ, 17 ਪਾਸ ਆਊਟ ਨੂੰ ਕਿਤੇ ਨਾ ਕਿਤੇ ਈਜ਼ੀ ਐਡਮਿਸ਼ਨ ਮਿਲ ਜਾਏਗੀ। ਸਟਿਲ 16 ਪਾਸ ਆਊਟ, ਮਤਲਬ ਕਿ 4-5 ਸਾਲ ਤੱਕ ਦਾ ਹੋ ਗਿਆ, 16 ਪਾਸ ਆਊਟ ਬੱਚੇ ਵਾਸਤੇ ਵੀ ਆਪਸ਼ਨ ਹੈਗੇ। ਇਹ ਪਲੱਸ ਟੂ ਤੋਂ ਬਾਅਦ ਆਪਾਂ ਕੰਸੀਡਰ ਕਰ ਰਹੇ, ਕਿਉਂਕਿ ਪਲੱਸ ਟੂ ਤੋਂ ਬਾਅਦ ਬਹੁਤ ਜ਼ਿਆਦਾ ਗੈਪ ਆ। ਬਾਬਾ ਉਹਨੇ 10 ਸਾਲ ਹੋ ਗਏ ਪਲੱਸ ਟੂ ਕੀਤੀ ਨੂੰ ਤਾਂ ਡਿਫੀਕਲਟ ਹੈ ਯੂਨੀਵਰਸਿਟੀ ਨੇ ਐਡਮਿਸ਼ਨ ਨਹੀਂ ਦੇਣਾ। ਇਹੀ ਸਿਨੈਰੀ ਨੂੰ ਜੇ ਗ੍ਰੈਜੂਏਸ਼ਨ ਕੀਤੀ ਆ, ਮੈਂ ਐਗਜ਼ਾਮਪਲ ਅਗਰ ਦੇਵਾਂ ਤਾਂ ਗ੍ਰੈਜੂਏਸ਼ਨ ਤੋਂ ਬਾਅਦ 20 ਸਾਲ ਦੇ ਗੈਪ 'ਤੇ ਵੀ ਵੀਜ਼ਾ ਆਇਆ ਹੋਇਆ। ਮਤਲਬ ਕਿ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਇੱਦਾਂ ਨਹੀਂ ਕਿ ਤੁਸੀਂ ਫ੍ਰੀ ਬੈਠੇ, ਤੁਸੀਂ ਜਸਟੀਫਿਕੇਸ਼ਨ ਦੇਣੀ, ਤੁਸੀਂ ਜੋਬ ਕਰ ਰਹੇ ਹੋ, ਕੋਈ ਆਪਣਾ ਰਿਲੇਟਿਵ ਕੰਮ ਕਰ ਰਿਹਾ, ਕੁਛ ਕਿਸੇ ਫੀਲਡ ਦੇ ਰਿਲੇਟਡ ਕੰਮ ਕਰ ਰਿਹਾ, ਫੀਲਡ ਤੋਂ ਬਾਹਰ ਦਾ ਕੰਮ ਕਰ ਰਿਹਾ, ਮਤਲਬ ਐਕਸਪੀਰੀਅੰਸ ਬੱਚੇ ਐਪਲੀਕੈਂਟ ਕੋਲ ਹੈਗਾ, ਤਾਂ ਉਹ ਕਿਉਂਕਿ ਐਡਮਿਸ਼ਨ ਤੁਹਾਡਾ ਮਿਲ ਜਾਣਾ, ਕੈਸ਼ ਲੈਟਰ ਆ ਜਾਣਾ, ਤਾਂ ਯੂਨੀਵਰਸਿਟੀ ਤੋਂ ਐਡਮਿਸ਼ਨ ਹੋ ਗਿਆ, ਸਾਰਾ ਕੁਛ ਹੋ ਗਿਆ। ਅੰਬੈਸੀ ਤੋਂ ਕੋਈ ਜ਼ਿਆਦਾ ਓਬਜੈਕਸ਼ਨ ਨਹੀਂ ਆਉਂਦਾ, ਉਹਨਾਂ ਨੂੰ ਇੰਨਾ ਮੈਟਰ ਨਹੀਂ ਕਰਦਾ ਕਿ ਤੁਹਾਡਾ ਕੋਈ ਕੈਨੇਡਾ ਵਾਂਗ ਨਹੀਂ ਹੈ ਕਿ ਬਹੁਤ ਜ਼ਿਆਦਾ ਗੈਪ ਹੋ ਗਿਆ ਅਤੇ ਉਹ ਸਟੂਡੈਂਟ ਦੀ ਕ੍ਰੈਡੀਬਿਲਟੀ ਦੇ ਓਬਜੈਕਸ਼ਨ ਕਰ ਦਿੰਦੇ ਨੇ। ਯੂਕੇ ਲੀਨੇਟ ਚੱਲਦਾ ਪਲੱਸ ਟੂ ਤੋਂ ਬਾਅਦ 16 ਪਾਸ ਆਊਟ ਤੱਕ ਆਪਸ਼ਨ ਹੈਗੇ ਨੇ, ਜਨਵਰੀ ਤੱਕ ਹੈਗੇ ਨੇ। ਇਸ ਤੋਂ ਬਾਅਦ 16 ਦਾ ਆਪਸ਼ਨ ਜਿਹੜਾ ਬਹੁਤ ਰੇਅਰ ਕਿ ਸ਼ਾਇਦ ਤੁਹਾਨੂੰ ਕਿਤੇ ਵੈਸੇ ਨਹੀਂ ਮਿਲੇਗਾ। ਤਾਂ ਅਗਰ 3-4 ਸਾਲ ਪਲੱਸ ਟੂ ਕੀਤੇ ਨੂੰ ਹੋ ਗਏ ਨੇ ਤਾਂ ਤੁਹਾਨੂੰ ਐਡਮਿਸ਼ਨ ਮਿਲ ਜਾਏਗਾ, ਗੈਪ ਦਾ ਕੋਈ ਇਸ਼ੂ ਨਹੀਂ ਹੈਗਾ। ਗ੍ਰੈਜੂਏਸ਼ਨ ਕੀਤੀ ਨੂੰ 5 ਸਾਲ ਹੋ ਗਏ, 10 ਸਾਲ ਹੋ ਗਏ, ਵੱਧ ਵੀ ਹੋ ਗਿਆ ਤਾਂ ਵੀ ਤੁਹਾਨੂੰ ਆਪਸ਼ਨ ਮਿਲ ਸਕਦੇ। ਹਾਂ, ਇੱਕ ਚੀਜ਼ ਦਾ ਧਿਆਨ ਰੱਖਣਾ, ਕਿਉਂਕਿ ਕਈ ਵਾਰ ਬੱਚੇ ਕਹਿੰਦੇ ਨੇ ਜੀ ਗੈਪ ਸਾਡਾ ਪੈ ਗਿਆ, ਮੰਨ ਲਓ 10 ਸਾਲ ਦਾ ਗੈਪ ਹੋ ਗਿਆ, ਅਸੀਂ ਐਸੇ ਯੂਨੀਵਰਸਿਟੀ ਜਾਣਾ, ਉਹ ਕੰਡੀਸ਼ਨ ਆਪਾਂ ਥੋੜ੍ਹੀ ਜਿਹੀ ਘੱਟ ਰੱਖਣੀ, ਕਿਉਂਕਿ ਆਪਾਂ ਨੂੰ ਪਤਾ ਕਿ ਆਪਣੇ ਪ੍ਰੋਫਾਈਲ 'ਚ ਕਮੀ ਹੈ ਕਿ ਬਹੁਤ ਜ਼ਿਆਦਾ ਗੈਪ ਪੈ ਚੁੱਕਿਆ। ਫਿਰ ਤੁਸੀਂ ਆਪਸ਼ਨ ਇੱਦਾਂ ਰੱਖੋ ਕਿ ਜਿੱਥੇ ਅਵੇਲੇਬਲ ਹੈਗਾ ਸਾਨੂੰ ਉਹ ਆਪਸ਼ਨ ਦਿੱਤੇ ਜਾਣ। ਆਪਾਂ ਆਪਣੀ ਲੋਕੇਸ਼ਨ ਤੁਹਾਡੀ ਟਰਾਈ ਕਰਾਂਗੇ, ਅਸੀਂ ਟਰਾਈ ਕਰਦੇ ਹਾਂ ਜੋ ਤੁਹਾਡੀ ਲੋਕੇਸ਼ਨ ਆ, ਬਟ ਕਈ ਵਾਰ ਕੀ ਹੁੰਦਾ ਕਿ ਉਸ ਯੂਨੀਵਰਸਿਟੀ ਦੀ ਰਿਕੁਆਇਰਮੈਂਟ ਤੁਸੀਂ ਫਿੱਟ ਨਹੀਂ ਬੈਠਦੇ, ਉਸ ਯੂਨੀਵਰਸਿਟੀ ਦੇ ਐਡਮਿਸ਼ਨ ਕ੍ਰਾਈਟੇਰੀਆ ਤੁਸੀਂ ਫਿੱਟ ਨਹੀਂ ਬੈਠਦੇ, ਤਾਂ ਉਸ ਯੂਨੀਵਰਸਿਟੀ ਦੇ ਨੀਅਰ ਬਾਏ ਵੀ ਤੁਹਾਨੂੰ ਆਪਸ਼ਨ ਜਿਹੜੇ ਮਿਲ ਜਾਂਦੇ, ਕਿਉਂਕਿ ਇਹ ਉੱਥੇ ਬੱਚੇ ਕਹਿੰਦੇ ਨੇ ਜਿੱਥੇ ਉਹਨਾਂ ਦਾ ਕੋਈ ਰਿਸ਼ਤੇਦਾਰ ਉੱਥੇ ਹੁੰਦਾ। ਐਲੀਜੀਬਿਲਟੀ ਜਿਸ ਯੂਨੀਵਰਸਿਟੀ ਦੀ ਹੋਏਗੀ ਆਪਾਂ ਉੱਥੇ ਐਡਮਿਸ਼ਨ ਕਰ ਸਕਦੇ ਹਾਂ। ਜਿਹੜੇ ਚੁਆਇਸ ਦੀ ਗੱਲ ਕਰੀਏ ਤਾਂ ਨੋਰਮਲੀ ਕੀ ਹੁੰਦਾ ਕਿ ਜਿਹੜੇ ਬੱਚੇ ਦਾ ਗੈਪ ਘੱਟ ਹੁੰਦਾ, ਫੋਰ ਐਗਜ਼ਾਮਪਲ ਰੀਸੈਂਟ ਪਾਸ ਆਊਟ ਬੱਚਾ ਹੈ ਜਾਂ ਕੈਨੇਡਾ ਤੋਂ ਰਿਫਿਊਜ਼ ਹੋ ਚੁੱਕਿਆ ਬੱਚਾ, ਕਿਉਂਕਿ ਉਹਨਾਂ ਦਾ ਕੋਈ ਜ਼ਿਆਦਾ ਗੈਪ ਨਹੀਂ ਹੁੰਦਾ, ਉਹਨਾਂ ਨੇ ਆਇਲਸ ਵੀ ਕੀਤਾ ਹੁੰਦਾ, ਤਾਂ ਤੁਹਾਨੂੰ ਜਿਹੜਾ 99% ਤੁਹਾਡੀ ਮਨਪਸੰਦ ਯੂਨੀਵਰਸਿਟੀ ਮਨਪਸੰਦ ਲੋਕੇਸ਼ਨ ਮਿਲਦੇ ਪੂਰੇ ਚਾਂਸ ਦੇ, ਕਿਉਂਕਿ ਆਪਾਂ ਆਲਮੋਸਟ ਹਰ ਯੂਨੀਵਰਸਿਟੀ ਵਾਸਤੇ ਐਲੀਜੀਬਲ ਹੋਵਾਂਗੇ। ਜਿੱਦਾਂ ਕੈਨੇਡਾ ਰਿਫਿਊਜ਼ਲ ਵਾਲਾ ਪ੍ਰੋਫਾਈਲ ਹੁੰਦਾ, ਯੂਕੇ ਦੀ ਆਲਮੋਸਟ ਹਰ ਯੂਨੀਵਰਸਿਟੀ ਐਲੀਜੀਬਲ ਹੁੰਦਾ, ਨਾ ਕੋਈ ਜ਼ਿਆਦਾ ਗੈਪ ਹੁੰਦਾ, 2-3 ਸਾਲ ਪਹਿਲਾਂ ਪਲੱਸ ਟੂ ਕੀਤੀ ਅਤੇ ਉਹਦਾ ਆਇਲਸ ਵੀ ਪਿਆ ਹੁੰਦਾ, ਤੋ ਕੰਡੀਸ਼ਨ ਮੈਟ ਕਰਦਾ। ਇਦਾਂ ਦੇ ਬੱਚਿਆਂ ਨੂੰ ਹਰ ਜਗ੍ਹਾ ਆਪਸ਼ਨ ਮਿਲ ਜਾਂਦੇ, ਬਟ ਜ਼ਿਆਦਾ ਗੈਪ ਅਸੈਸਮੈਂਟ ਆਪਸ਼ਨਸ ਬਹੁਤ ਜ਼ਿਆਦਾ ਨਹੀਂ ਮਿਲ ਸਕਦੀਆਂ ਜੇ ਕਿਤੇ ਨਾ ਕਿਤੇ ਗੈਪ ਵੱਧ ਹੋਵੇ, ਪ੍ਰੋਫਾਈਲ ਜਿਹੜਾ ਉਹ ਕੰਪਰੋਮਾਈਜ਼ਡ ਹੋਵੇ। ਸੋ ਉਮੀਦ ਹੈ ਜੀ ਕਿ ਯੂਕੇ ਦੀ ਇਹ ਡਿਸਕਸ਼ਨ 'ਚ ਬਹੁਤ ਸਾਰੇ ਪੁਆਇੰਟ ਨਿਕਲ ਕੇ ਆਏ ਹੋਣਗੇ, ਜਿਹੜੇ 'ਚ ਤੁਹਾਡੇ ਜਵਾਬ ਮਿਲੇ ਹੋਣਗੇ। ਤੁਸੀਂ ਵੀਜ਼ਾ ਆਫਿਕ ਦੇ ਯੂਟਿਊਬ ਚੈਨਲ 'ਤੇ ਵੀ ਸਰਚ ਕਰ ਸਕਦੇ ਹੋ, ਕਿਉਂਕਿ ਯੂਟਿਊਬ ਚੈਨਲ 'ਤੇ ਵੀ ਯੂਕੇ ਨਾਲ ਰਿਲੇਟਿਡ ਬਹੁਤ ਸਾਰੇ ਇਨ ਡੈਪਥ ਵੀਡੀਓਜ਼ ਨੇ ਜਿਹਦੇ 'ਚ ਚੀਜ਼ਾਂ ਡਿਟੇਲ ਦੇ ਵਿੱਚ ਡਿਸਕਸ ਕੀਤੀਆਂ ਹੋਈਆਂ ਨੇ। ਸਟੂਡੈਂਟਸ ਅਪਲਾਈ ਕਰਨ ਤੋਂ ਪਹਿਲਾਂ ਮੈਂ ਲਾਸਟ ਤੁਹਾਨੂੰ ਇਹੀ ਸੁਜੈਸ਼ਨ ਦਊਂਗਾ, ਜਿਹੜੇ ਵੀ ਕੰਟਰੀਜ਼ ਤੁਸੀਂ ਜਾਣਾ, ਔਨਲਾਈਨ ਬਹੁਤ ਸਾਰੇ ਰਿਸੋਰਸਿਜ਼ ਅਵੇਲੇਬਲ ਨੇ, ਖੁਦ ਸਟੱਡੀ ਤੁਸੀਂ ਜ਼ਰੂਰ ਕਰੋ, ਆਪਣੀ ਰਿਸਰਚ ਜ਼ਰੂਰ ਕਰਕੇ ਆਓ, ਉਸ ਤੋਂ ਬਾਅਦ ਹੀ ਆਪਣਾ ਮਨ ਬਣਾਓ ਜਿੱਥੇ ਵੀ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ। ਧੰਨਵਾਦ।